बोले सो नृपै सतगुरु रविदास महाराज की जय। Yeah.
संत बाबा बुद्धा जी के पावन पवित्र दरबार के विच पहुंचे हो। महाराज जी फरमाते ने भाई जेडे कदम कदम चल के सतगुरां दे पावन पवित्र दरबार दे विच पहुंचे कई जगह हुंदा है उहना गुरु दी शरण दे विच आउण वाले दे माड़े लेख खत्म हो जाते ने जिहड़े दबे कुचले ने उगड जाते जिहड़े मन नूं चित नूं एकागर करके हरी जस कीर्तन सुणदे ने करदे ने महाराज कहिंदे कई प्राप्त होता है जी श्रद्धा के नाम गुरु प्यारे महापुरखों को जो नाम शब्द है या सतगुरु रविदास महाराज की वाणी महाराज का सिमरत दो तरह होता है एक तो साधु करते हैं पूर्ण साधु अंदरों किसी को पता नहीं चलता भाई नाम जप हो रहा कि नहीं हो रहा दूसरा आप पंजाबी लोग जीवा के नाल जय रविदास जय रविदास जय रविदास महाराज कहते कि जपना नाम सतगुरु रविदास महाराज जी जिस हिरदे दे विच सतगुरु रविदास महाराज की बाणी वस गई वो हिरदा पवित्र है। गुरु प्यारो जिहड़ा सत्संग है एक चार साल है अध्यापक स्कूल के बच्चों विद्या पढ़ाते हैं उठना बैठना बोलना चलना सिखाते ने इस तरह महापुरख इंसान रब दीआं गल्लां रब नूं मिलना किवें रब नूं मिलना किवें है किवें मेल होएगा जे अपनी मन बिरती नूं सतगुरु रविदास महाराज के चरणों के नाल जोड़िए अंदरों सुरत जोड़िए दर्शन हो सकते हैं। I'm
सतगुरु रविदास महाराज के चरणों के नाल जुड़ गई, क्योंकि मानसिक अवस्था बारे केवल ते केवल श्री गुरु रविदास महाराज ने जाणिया। बीबी पानवती दरदा ठोकरा कर रही थी, किसे भी दर तो ढोई ना मिली बीबी पानवती नूं, कितों मुक्ति मिली? श्री गुरु रविदास महाराज के दरबार। गुरु प्यारो मुल्तान शहर के विच श्री गुरु रविदास महाराज जी संगतां नूं उतारदे होए एक जंगल के विच जावे, जंगल के विच डेरा ला लिया, उस परमात्मा के चरणों के नाल अपनी सुरत नूं जोड़ लिया श्री गुरु रविदास महाराज। जी लोग आ रहे हैं, देखिया भी हिंदी फकीर लगता है। जदों कोल आए हुण सतनाम का जाप कर रहे सन श्री गुरु रविदास महाराज। हाजी लोग आए कहिंदे भई हिंदी फकीर ये तू साडी शरण दे उल्ट बोल रहा, तैनू पता है साडी शरा दे उल्ट बोलण दा सजा कि मिलेगी? महाराज जी कहते मैं ते प्रभु परमात्मा का सिमरन कर रहा, मैं कोई शरा दे उल्ट नहीं बोल रहा। हाजी लोग कहते हिंदी फकीर तेनों पता है भी साडे शहर का जिहड़ा मुखिया बड़ा कौड़ा है, जदों उन्हें पता लगा भी हिंदी फकीर है आया शरा दे उल्ट बोलता है तेनों सजा दे। हाजी लोगों ने मुखिए जाके शिकायत कर दी, जंगल दे विच एक फकीर है हिंदी फकीर, अल्लाह अल्लाह की बजाए सतनाम सतनाम सतनाम, पता नहीं कि जाप कर रहा, साडी शरण दे उल्ट लोगों भड़का रहा है। गुरु प्यारो मुखिया जिहड़ा बड़ा हंकारी सी, क्रोधी सी, बड़े अत्याचार करता सी फकीरां ते साधुआं, गुस्से दे नाल श्री गुरु रविदास महाराज दे कोल आया, वही हिंदी फकीर मैनू पता लगा तू साडी शरा दे उल्ट बोल रहा। महाराज कहिंदे मैं अपने प्रभु परमात्मा का नाम जप रहा, मैं किसी शरा दे उल्ट नहीं बोल, तैनू पता है मैं फकीरां नूं किन्नी सजावां देना? महाराज कहिंदे क्यों? कहिंदा तैनू पता है मैं किन्ना अत्याचार साधुआं ते करदा? महाराज कहिंदे तू अत्याचार क्यों साधुआं ते करदा, तेरा साधु की बगड़दा? कहिंदा हिंदी फकीर मेरे हिरदे विच तीन सवाल ने, जदों मैं साधुआं नूं ओह सवाल पाउणा ते मेरे एक भी सवाल का जवाब नहीं दे पाउंदे साधु, इस करके मैं अत्याचार करदा। तेरे सवालों का जवाब नहीं मिलता ता करके तू साधुआं ते संतां ते अत्याचार करदा? कहिंदा हां। महाराज कहिंदे पाप करने छड़, साधुआं दी किते तैनू वधुआ लग जाएगी, साधुआं दे नाल पाप करना अत्याचार करना छड़ दे। गुरु प्यारो हुण जिहड़ा ओह मुखिया सी उहनूं पाप ही चंगा लगदा सी, निंदिया चुगली करन वाले नूं निंदिया चुगली चंगी लगदी है, जिन्ना मर्जी हटा लो वर्ज लो हटी गल की मोदी ने बारे में पाप है। Yeah.
अत्याचार चंगा लगे। साधुओं ते अत्याचार जुलम गुरु भैरो साधु नाम जप के दूसरों का भला करते, आप नाम जप के कोई सर्दी नहीं देखनी, कोई गर्मी नहीं देखनी, कठिन तपस्या करके दूसरों का भला। पर कई चंगा नहीं लगता, साधु भला क्यों करते? वो मुखिया कहना हिंदी फकीर मैं तेनू भी सजा देव। महाराज कहते क्यों? कहना मेरे हिरदे में तीन सवाल ने, मैं तीन सवालों का जवाब तेरे को लेना है। तेनू ना सवाल आया मैं तेन खूह में सुटागा, उत्ते पत्थर मारागा, यह सजा है। महाराज कहते मुखिया वह हंकार को छड दे, जुड़ जा प्रभु परमात्मा के चरणों के नाल। सत्याचार हंकार को छड दे, कहिंदा मेरे तीन सवालों का जवाब दे दे, फिर मैं देखांगा तू वाकई फकीर। महाराज कहते मुखिया जदों असीं घरों चले सां इन्हां तीन सवालों का जवाब देने वास्ते चले सां, बोल तेरे की सवाल? कहिंदा सोच ले एक बारी। महाराज कहिंदे तू बोल, सवाल दस तेरे किहड़े ने? कहिंदा मेरा पहला सवाल है खुदा तो पहला की सी, दूसरा सवाल खुदा रहिंदा कित्थे है, तीसरा सवाल खुदा कुछ करता भी है जां वेहला ही है। महाराज कहिंदे मुखिया एक मोतियां दा थाल लिया पर फस पिया, इन्ना लालच, एक भी सवाल का जवाब नहीं दिता, हीरे मोती पहले मंग ले। वो महाराज कहते मुखिया तू मोती लेके आ, तेन तेरे सवाल का जवाब नहीं, मोतियों का थाल भर के आ गया। महाराज कहते हूँ यदि गिनती शुरू कर, गिनती शुरू हो गई। मुखिया बोल रहा है एक दो तीन, महाराज ने रोक दिता। महाराज कहते तेरी गिनती गलत है, दोबारा शुरू कर। कहिंदा एक दो तीन चार, महाराज ने फिर रोक दिता। मुखिया गिनती तेरी गलत है, फिर बोलिया एक दो, महाराज ने फिर रोक दिता। हुण गुस्से में आ गया मुखिया, कहिंदा हिंदी फकीर मैनू पता मेरे सवाल का जवाब तेनू आना नहीं, तू मेरा वक्त खराब कर रहा, तू मैनू वहमां भरमां दे विच पा के मेरा समा खराब कर रहा। जगत गुरु सतगुरु रविदास महाराज जी बोले मुखिया जेडे तेरे मन में वहम भरम पे हुए ने, अज मैं तुहानू कढ़न वास्ते आया। जेडे वहम भरम तेरे मन में पे ने, तू साधुआं नू मारता फकीरां नू, अज मैं तेरे वो वहम कढ़ने, क्योंकि तू अत्याचारी है। सवाल की है
ਕਹਿੰਦਾ ਮੇਰਾ ਸਵਾਲ ਹੈ ਖੁਦਾ ਤੋਂ ਪਹਿਲਾਂ ਕੀ ਸੀ। ਮਹਾਰਾਜ ਕਹਿੰਦੇ ਮੁਖੀਆ ਜੇ ਇੱਕ ਤੋਂ ਪਹਿਲਾਂ ਕੁਝ ਨਹੀਂ ਤੇ ਖੁਦਾ ਤੋਂ ਪਹਿਲਾਂ ਵੀ ਕੁਝ ਨਹੀਂ, ਸਭ ਪਾਸੇ ਪਰਮਾਤਮਾ ਹੀ ਪਹਿਲਾਂ, ਰੱਬ ਹੀ ਪਹਿਲਾਂ, ਰੱਬ ਤੋਂ ਪਹਿਲਾਂ ਕੁਝ ਨਹੀਂ। ਗੁਰੂ ਪਿਆਰੋ ਪਹਿਲੇ ਸਵਾਲ ਦਾ ਜਵਾਬ ਉਸ ਮੁਖੀਏ ਨੂੰ ਮਿਲ ਗਿਆ, ਬੜਾ ਖੁਸ਼ ਹੋਇਆ। ਅੱਜ ਤੱਕ ਮੈਨੂੰ ਕਿਸੇ ਵੀ ਫਕੀਰ ਨੇ ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ। ਹਿੰਦੀ ਫਕੀਰ ਤੂੰ ਕਿਰਪਾ ਕੀਤੀ ਹੈ, ਅੱਜ ਮੇਰੇ ਪਹਿਲੇ ਸਵਾਲ ਦਾ ਜਵਾਬ ਦੇ ਦਿੱਤਾ ਹੈ। ਹੁਣ ਗੋਡ ਬੰਦ ਹੋ ਗਈ, ਹੌਲੀ ਬੋਲਣ ਲੱਗ ਪਿਆ। ਗੁਰੂ ਪਿਆਰੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਉਪਮਾ ਕਰਨੀ ਸ਼ੁਰੂ ਕਰ ਦਿੱਤੀ ਉਸ ਮੁਖੀ। ਸਮਝ ਜਮਾਨਾ ਕੀ ਜਾਣੇ, ਸਾਧੂਆਂ ਦੀਆਂ ਗੁੱਜੀਆਂ ਰਮਜਾਨੋ ਜੇ ਸਮਝ ਜਮਾਨਾ ਕੀ ਜਾਣੇ।
साधु आदि अगतिया रमजानों पे समझ जमाना की जाने, साधु आदि अगतिया रमजानों पे समझ जमाना की जाने। महाराज विच कुछ है, फिर सोचा भी मेरे नौकर दुध लेके आए ने, शायद कुछ विच पा देता होगा। द्वारा फिर दुध विच नजर मारी, कहिंदे हिंदी फकीर दुध विच कुछ नहीं पी लो। महाराज फिर कहिंदे दुध विच कुछ है, कहिंदा फिर कुछ नहीं। महाराज कहिंदे दुध विच घिओ है, मुखिया बड़ा हैरान, कहिंदा घिओ तां है पर दिसदा नहीं, बड़े यतन करने पैणगे, रिड़कांगे फिर घिओ निकलेगा। हिंदी फकीर तेनू घ्यो दिसदा है? महाराज कहिंदे हाँ, मैनू तो दिसदा है। मुखिया कहिंदा हिंदी फकीर दुध विच घ्यो है पर दिसदा नहीं। महाराज कहिंदे तेरा सवाल की है? कहिंदा मेरा सवाल है खुदा रहिंदा किथे। महाराज कहिंदे जिवें दुध विच घ्यो है पर दिसदा नहीं, इसे तरह खुदा परमात्मा रब हर एक दे शरीर दे अंदर है पर दिसदा नहीं। रब है अंदर दिसदा नहीं। मुखिया तू जिस दिया बाहर तलाशा करदे ओ तेरे अंदर वसदा है, मुखिया बाहर तलाशा करदे रब तेरे अंदर वसदा है, तू जिस दिया बाहर तलाशा करदे रब तेरे अंदर वसदा है, तू जिस दिया बाहर तलाशा करदे ओ तेरे अंदर वसदा है, तू जिस दिया बाहर तलाशा करदे रब तेरे अंदर वसदा है, जिस दिया बाहर तलाशा करदे रब तेरे अंदर वसदा है, तू जिस दिया बाहर तलाशा करदे रब तेरे अंदर वसदा है, तू जिस दिया बाहर तलाशा करदे रब तेरे अंदर वसदा है। ओ तेनू भेद न दसदा है जी, तेनू भेद न दसदा है, तेनू भेद न दसदा है, ओ तेनू भेद न दसदा है, ओ तेनू भेद न दसदा है जी, तेनू भेद न दसदा है, तेनू भेद न दसदा है, ओ तेनू भेद न दसदा है, तू जिस दिया बाहर तलाशा करदे रब तेरे अंदर वसदा है, जिस दिया बाहर तलाशा करदे रब तेरे अंदर वसदा है, तू जिस दिया बाहर तलाशा करदे रब तेरे अंदर वसदा है, तू जिस दिया बाहर तलाशा करदे रब तेरे अंदर वसदा है। जिन्ने वासना फुला दे विचों आवे, हो जिन्ने वासना फुला दे विचों आवे रब तेरे अंदर वसे, जिन्ने वासना फुला दे विचों आवे भई रब तेरे अंदर वसे, वासना फुला दे विचों आवे रब तेरे अंदर वसे, जिवें वासना फुला दे विचों आवे रब तेरे अंदर वसे, हरे जी रब तेरे अंदर वसे, प्यारे जी रब तेरे अंदर वसे, मेरे प्यारे रब तेरे अंदर वसे, मेरे प्यारे रब तेरे अंदर वसे, जिवें वासना फुला दे विचों आवे रब तेरे अंदर वसे, जिवें वासना फुला दे विचों आवे रब तेरे अंदर वसे, जिवें वासना फुला दे विचों आवे रब तेरे, मुखिए नू कहिंदे ने महाराज जी, मुखिया रब खुदा तेरे शरीर दे अंदर बैठा, पालना किवें? भजन करके। वो मुखिए नू दो सवालों का जवाब मिल गया,
ਕਹਿੰਦਾ ਬਈ ਹਿੰਦੀ ਫਕੀਰ ਤੇਰੇ ਤੇ ਰੱਬ ਦੀ ਬੜੀ ਕਿਰਪਾ ਹੈ। ਅੱਜ ਤੱਕ ਮੇਰੇ ਸਵਾਲਾਂ ਦਾ ਜਵਾਬ ਮੈਨੂੰ ਕਿਸੇ ਵੀ ਫਕੀਰ ਸਾਧੂ ਨੇ ਨਹੀਂ ਦਿੱਤਾ। ਤੂੰ ਤੇ ਰੱਬ ਦਾ ਰੂਪ ਲੱਗਦਾ ਹੈ, ਦੋ ਸਵਾਲਾਂ ਦਾ ਜਵਾਬ ਦੇ ਦਿੱਤਾ। ਕਹਿੰਦਾ ਹੁਣ ਮੇਰਾ ਤੀਸਰਾ ਤੇ ਆਖਰੀ ਸਵਾਲ, ਜੇ ਤੂੰ ਇਹ ਦੇ ਦੇਗਾ ਉਹਦਾ ਉੱਤਰ ਦੇ ਦੇਗਾ, ਤੈਨੂੰ ਸਜ਼ਾ ਤੋਂ ਮੁਕਤ ਕਰ ਦਿਆਂ। ਮਹਾਰਾਜ ਕਹਿੰਦੇ ਬੋਲ ਤੇਰਾ ਤੀਸਰਾ ਸਵਾਲ ਕੀ ਹੈ। ਕਹਿੰਦਾ ਮੇਰਾ ਤੀਜਾ ਸਵਾਲ ਹੈ, ਖੁਦਾ ਕੁਝ ਕਰਦਾ ਵੀ ਹੈ ਜਾਂ ਵਿਹਲਾ ਹੈ। ਮਹਾਰਾਜ ਕਹਿੰਦੇ ਆਪਾਂ ਜੰਗਲ ਵਿੱਚ ਬੈਠੇ ਹਾਂ, ਜੰਗਲ ਦੇ ਵਿੱਚ ਬੈਠੇ ਹਾਂ, ਇਸ ਤੇਰੇ ਸਵਾਲ ਦਾ ਜਵਾਬ ਤੇਰੇ ਮਹਿਲਾਂ ਵਿੱਚ ਜਾ ਕੇ ਦੇਵਾਂ। ਕਹਿੰਦਾ ਠੀਕ ਹੈ, ਗੁਰੂ ਪਿਆਰੋ ਮਹਿਲਾਂ ਵਿੱਚ ਪਹੁੰਚ ਗਏ। ਹੁਣ ਜਿਹੜਾ ਮੁਖੀਆ ਸੀ ਭੱਜ ਕੇ ਆਪਣੇ ਉੱਚੇ ਸਿੰਘਾਸਣ ਤੇ ਜਾ ਬੈਠਾ, ਮਹਾਰਾਜ ਨੂੰ ਕਰ ਦਿੱਤਾ ਕਟਹਿਰੇ ਵਿੱਚ ਖੜਾ, ਮੁਜਰਮ ਬਣਾ ਗਿਆ। ਜਿੰਨੀ ਦੇਰ ਮੇਰੇ ਤੀਸਰੇ ਸਵਾਲ ਦਾ ਜਵਾਬ ਨਹੀਂ ਮਿਲਦਾ ਤੂੰ ਮੇਰਾ ਮੁਜਰਮ ਹੈ। ਮਹਾਰਾਜ ਕਹਿੰਦੇ ਠੀਕ ਹੈ, ਰੌਲਾ ਪਾ ਰਿਹਾ ਸਿੰਘਾਸਣ ਤੇ ਬੈਠਾ, ਰੌਲਾ ਪਾ ਰਿਹਾ ਉਹ ਹਿੰਦੀ ਫਕੀਰ ਮੇਰੇ ਸਵਾਲ ਦਾ ਜਵਾਬ ਦੇ। ਮਹਾਰਾਜ ਕਹਿੰਦੇ ਇਵੇਂ ਨਹੀਂ ਮਿਲੇਗਾ। ਕਹਿੰਦਾ ਕਿਵੇਂ ਮਿਲੇਗਾ? ਮਹਾਰਾਜ ਕਹਿੰਦੇ ਜਿੱਥੇ ਤੂੰ ਬੈਠਾ ਉੱਥੇ ਮੈਂ ਆਵਾਂਗਾ, ਜਿੱਥੇ ਮੈਂ ਖੜਾ ਉੱਥੇ ਤੂੰ ਖੜਾ ਹੋ, ਫਿਰ ਤੇਰੇ ਸਵਾਲ ਦਾ ਜਵਾਬ ਮਿਲੇਗਾ। ਕਹਿੰਦਾ ਠੀਕ ਹੈ, ਆਪਣੇ ਉੱਚੇ ਸਿੰਘਾਸਣ ਤੋਂ ਉਤਰਿਆ, ਕਟਹਿਰੇ ਦੇ ਵਿੱਚ ਆ ਕੇ ਖੜਾ ਹੋ ਗਿਆ। ਗੁਰੂ ਪਿਆਰੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਮੁਖੀਏ ਦੇ ਉੱਚੇ ਸਿੰਘਾਸਣ ਤੇ ਜਾ ਬੈਠੇ। ਹੁਣ ਕਟਹਿਰੇ ਵਿੱਚ ਖੜਾ ਮੁਜ਼ਰਮ ਬਣ ਕੇ ਉਹ ਮੁਖੀਆ ਰੌਲਾ ਪਾਉਂਦਾ ਹੈ, ਉਹ ਹਿੰਦੀ ਫਕੀਰ ਮੈਨੂੰ ਮੁਜ਼ਰਮ ਬਣਾ ਦਿੱਤਾ, ਮੈਂ ਕਟਹਿਰੇ ਵਿੱਚ ਖੜਾ ਹੋ ਗਿਆ, ਤੂੰ ਉੱਚੇ ਸਿੰਘਾਸਣ ਤੇ ਬੈਠ ਗਿਆ, ਮੇਰੇ ਸਵਾਲ ਦਾ ਜਵਾਬ ਦੇ। ਮਹਾਰਾਜ ਕਹਿੰਦੇ ਕੀ ਆ ਤੇਰਾ ਸਵਾਲ? ਕਹਿੰਦਾ ਮੇਰਾ ਸਵਾਲ ਹੈ, ਖੁਦਾ ਕੁਝ ਕਰਦਾ ਵੀ ਹੈ ਜਾਂ ਵਿਹਲਾ ਹੈ? ਮਹਾਰਾਜ ਕਹਿੰਦੇ ਇਹੋ ਕੁਝ ਹੀ ਕਰਦਾ। ਕਹਿੰਦਾ ਕੀ? ਨੀਵਿਆਂ ਨੂੰ ਉੱਚੇ, ਜਿਨ੍ਹਾਂ ਨੇ ਹੰਕਾਰ ਕਰ ਲਿਆ ਉਹਨਾਂ ਨੂੰ ਨੀਵੇਂ। ਮੁਖੀਆ ਤੂੰ ਹੰਕਾਰ ਦੇ ਵੱਸ ਹੋ ਕੇ ਸਾਧੂਆਂ ਸੰਤਾਂ ਨੂੰ ਸਤਾਉਣਾ ਹੈ, ਸਜਾਵਾਂ ਦਿੰਦਾ ਹੈ, ਪਾਪ ਕਰਦਾ ਹੈ। ਦੇਖ ਤੂੰ ਅੱਜ ਕਟਹਿਰੇ ਦੇ ਵਿੱਚ ਮੁਜਰਮ ਬਣ ਕੇ ਖੜਾ ਹੈ, ਮੈਂ ਤੇਰੇ ਉੱਚੇ ਸਿੰਘਾਸਣ ਦੇ ਬੈਠ ਗਿਆ। ਗੁਰੂ ਪਿਆਰੋ ਸੁਰਤ ਟਿਕਾਣੇ ਆ ਗਈ ਉਸ ਮੁਖੀ। ਕਹਿੰਦਾ ਵਾਕਿਆ ਹੀ ਮੈਂ ਉੱਚੇ ਸਿੰਘਾਸਣ ਤੇ ਬੈਠਾ ਸੀ, ਮੇਰੇ ਮਨ ਵਿੱਚ ਹੰਕਾਰ ਸੀ, ਅੱਜ ਮਹਾਰਾਜ ਨੇ ਪਰਮਾਤਮਾ ਨੇ ਖੁਦਾ ਨੇ ਮੈਨੂੰ ਕਟਹਿਰੇ ਵਿੱਚ ਖੜਾ ਕਰ ਦਿੱਤਾ ਮੁਜ਼ਰਮ ਬਣਾ ਕੇ। ਉਹ ਹਿੰਦੀ ਫਕੀਰ ਤੂੰ ਰੱਬ ਦਾ ਰੂਪ ਹੈ, ਤੂੰ ਵਾਕਈ ਰੱਬ ਦਾ ਰੂਪ ਹੈ, ਅੱਜ ਤੂੰ ਮੇਰੇ ਪਾਪਾਂ ਦੀ ਗੰਢ ਖੋਲ ਦਿੱਤੀ। ਮੈਂ ਬੜੇ ਜ਼ੁਲਮ ਕੀਤੇ, ਬੜੇ ਪਾਪ ਕੀਤੇ, ਫਕੀਰਾਂ ਨੂੰ ਸਤਾਇਆ, ਅੱਜ ਤੂੰ ਮੇਰੀ ਅੱਖਾਂ ਖੋਲ ਦਿੱਤੀਆਂ। ਕਟਹਿਰੇ ਵਿੱਚੋਂ ਭੱਜ ਕੇ ਜਾ ਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਉੱਪਰ ਆਪਣਾ ਸਿਰ ਰੱਖ ਦਿੱਤਾ ਉਸ ਮੁਖੀਏ ਨੇ। ਭੁੱਲਾਂ ਬਖਸ਼ਾਉਂਦਾ, ਗਲਤੀਆਂ ਬਖਸ਼ਾਉਂਦਾ ਹੈ। ਤੇ ਮਹਾਰਾਜ ਕੀ ਫਰਮਾਉਂਦੇ ਨੇ? ਕੋਈ ਪਾਪ ਛੁਪਿਆ ਨਹੀਂ ਤੇਰਾ ਰਹਿਣਾ, ਹੋ ਕੋਈ ਪਾਪ ਛੁਪਿਆ ਨਹੀਂ ਤੇਰਾ ਰਹਿਣਾ, ਜਾ ਕੇ ਵਿੱਚ ਦਰਗਾਹ ਦੇ। ਕੋਈ ਪਾਪ ਛੁਪਿਆ ਨਹੀਂ ਤੇਰਾ ਰਹਿਣਾ, ਜਾ ਕੇ ਵਿੱਚ ਦਰਗਾਹ ਦੇ। ਕੋਈ ਪਾਪ ਛੁਪਿਆ ਨਹੀਂ ਤੇਰਾ ਰਹਿਣਾ, ਕੋਈ ਪਾਪ ਛੁਪਿਆ ਨਹੀਂ ਤੇਰਾ ਰਹਿਣਾ, ਵਿੱਚ ਬੇ ਵਰਗਾ ਦੇ। ਹਰੇ ਜੀ ਜਾ ਕੇ ਵਿੱਚ ਦਰਗਾ ਦੇ, ਪਿਆਰੇ ਜੀ ਜਾ ਕੇ ਵਿੱਚ ਦਰਗਾ ਦੇ। ਮੇਰੇ ਪਿਆਰੇ ਜਾ ਕੇ ਵਿੱਚ ਸਰਗਾ ਦੇ, ਮੇਰੇ ਪਿਆਰੇ ਜਾ ਕੇ ਵਿੱਚ ਸਰਗਾ ਦੇ। ਤੇਰਾ ਪਾਪ ਛੁਪਿਆ ਨਹੀਂ ਰਹਿਣਾ, ਜਾ ਕੇ ਵਿੱਚ ਸਰਗਾ ਦੇ। ਤੇਰਾ ਪਾਪ ਛੁਪਿਆ ਨਹੀਂ ਰਹਿਣਾ, ਜਾ ਕੇ ਵਿੱਚ ਦਰਗਾ ਦੇ। ਤੇਰਾ ਪਾਪ ਛੁਪਿਆ ਨਹੀਂ ਰਹਿਣਾ,
ਜਗਾ ਦੇ ਪਾਪ ਛੁਪਿਆ ਨਹੀਂ ਰਹਿਣਾ ਜਾਕੇ ਵਿੱਚ ਜਗਾ ਦੇ ਪਾਪ ਛੁਪਿਆ ਨਹੀਂ ਰਹਿਣਾ ਜਾਕੇ ਵਿੱਚ ਜਗਾ ਦੇ ਤੇਰੇ ਪਰ ਮਾਤਾ ਦੋਸ਼ ਨਾ ਕਿਸੇ ਨੂੰ ਦੇਵੀ ਦੋਸ਼ ਤੇਰੇ ਪਰ ਮਾਤਾ ਦੋਸ਼ ਨਾ ਕਿਸੇ ਨੂੰ ਦੇਵੀ ਦੋਸ਼ ਤੇਰੇ ਪਰ ਮਾਤਾ ਦੋਸ਼ ਨਾ ਕਿਸੇ ਨੂੰ ਦੇਵੀ ਦੋਸ਼ ਤੇਰੇ ਪਰ ਮਾਤਾ ਦੋਸ਼ ਨਾ ਕਿਸੇ ਤੇਰੇ ਪਰ ਮਾਤਾ ਪਿਆਰੇ ਦੋਸ਼ ਨਾ ਕਿਸੇ ਨੂੰ ਦੇਵੀ ਦੋਸ਼ ਤੇਰੇ ਪਰ ਮਾਤਾ ਦੋਸ਼ ਨਾ ਕਿਸੇ ਨੂੰ ਦੇਵੀ ਦੋਸ਼ ਤੇਰੇ ਪਰ ਮਾਤਾ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਕਰੇ ਊਚ ਕਰੇ ਜੀ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਊਚ ਕਰੇ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਕਰੇ ਊਚ ਕਰੇ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਕਰੇ ਊਚ ਕਰੇ ਜੀ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਕਰੇ ਊਚ ਕਰੇ ਲਈ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਕਰੇ ਊਚ ਕਰੇ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਕਰੇ ਊਚ ਕਰੇ ਊਚ ਕਰੇ ਮੇਰਾ ਪਿਆਰਾ ਨੀਚੋ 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 ਊਚ ਕਰੇ ਹਾਂ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਕਰੇ ਊਚ ਕਰੇ ਜੀ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਕਰੇ ਊਚ ਕਰੇ ਊਚ ਕਰੇ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਕਰੇ ਹਾਂ ਊਚ ਕਰੇ ਊਚ ਕਰੇ ਮੇਰਾ ਪਿਆਰਾ ਨੀਚੋ ਊਚ ਕਰੇ ਗੁਰੂ ਪਿਆਰੋ ਕੋਈ ਹੰਕਾਰ ਦੇ ਵੱਸ ਹੋ ਕੇ ਸਾਧੂਆਂ ਦੇ ਨਾਲ ਟੱਕਰ ਲੈਂਦੇ ਨੇ ਮੱਥਾ ਲਾਉਂਦੇ ਨੇ ਝੂਠੀ ਨਿੰਦਿਆ ਸਾਧੂਆਂ ਦੇ ਨਾਲ ਟੱਕਰ ਹੈ ਪਰ ਜਿਹੜਾ ਫਕੀਰ ਹੈ ਸਾਧੂ ਹੈ ਨਾਮ ਜਪਦਾ ਹੈ ਅੰਦਰ ਕੀ ਚੱਲ ਰਿਹਾ ਆਪਾਂ ਜਾਣਦੇ ਹਾਂ ਕਿੰਨਾ ਜੁੜਿਆ ਪ੍ਰਭੂ ਪਰਮਾਤਮਾ ਦੇ ਨਾਲ ਇਹ ਆਪਾਂ ਜਾਣਦੇ ਹਾਂ ਆਪਾਂ ਅਕਸਰ ਸਾਧੂਆਂ ਦੇ ਨਾਲ ਟੱਕਰ ਲਈਦੀ ਹੈ ਸਾਨੂੰ ਬੋਲ ਕੀ ਦਿੱਤਾ ਕਹਿ ਕੀ ਦਿੱਤਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਕਿੰਨਿਆਂ ਨੇ ਟੱਕਰਾਂ ਲਈਆਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਲ ਕਬੀਰ ਮਹਾਰਾਜ ਦੇ ਨਾਲ ਕਿੰਨੇ ਸਾਧੂਆਂ ਕਿੰਨੇ ਉਸ ਸਮੇਂ ਦੇ ਪੰਡਤਾਂ ਬ੍ਰਾਹਮਣਾਂ ਨੇ ਟੱਕਰ ਲਈ ਕਬੀਰ ਮਹਾਰਾਜ ਦਾ ਵੱਡਾ ਦੁਸ਼ਮਣ ਮਕੰਦਾ ਬ੍ਰਾਹਮਣ ਪੰਡਤ ਹਰ ਸਮੇਂ ਜਿਹੜਾ ਕਬੀਰ ਮਹਾਰਾਜ ਦੀ ਸ਼ਿਕਾਇਤ ਕਰਿਆ ਕਰਦਾ ਸੀ ਰਾਜਿਆਂ ਦੇ ਮੁਕੰਦਾ ਬ੍ਰਾਹਮਣ ਗੁਰੂ ਪਿਆਰੋ ਜਦੋਂ ਵੀ ਕਬੀਰ ਮਹਾਰਾਜ ਨੇ ਜਾਣਾ ਇਸ਼ਨਾਨ ਕਰਨ ਵਾਸਤੇ ਗੰਗਾ ਤੇ ਉਹ ਮੁਕੰਦਾ ਬ੍ਰਾਹਮਣ ਬੜੀ ਦੂਰੀ ਤੋਂ ਹੀ ਦੇਖਣਾ ਵੀ ਕਬੀਰ ਜੀ ਆ ਰਹੇ ਨੇ ਭੱਜ ਜਾਣਾ ਕਬੀਰ ਮਹਾਰਾਜ ਤੋਂ ਅੱਗੇ ਹੋ ਕੇ ਇਸ਼ਨਾਨ ਕਰਨਾ ਨਪਟਿਆ ਨਾ ਜਾ ਗੁਰੂ ਪਿਆਰੋ ਕਬੀਰ ਮਹਾਰਾਜ ਨੇ ਇੱਕ ਦਿਨ ਜਦੋਂ ਮਕੰਦਾ ਬ੍ਰਾਹਮਣ ਇਸ਼ਨਾਨ ਕਰਨ ਲੱਗਾ ਤੇ ਕਬੀਰ ਮਹਾਰਾਜ ਜੀ ਜਿੱਧਰ ਨੂੰ ਪਾਣੀ ਜਾ ਰਿਹਾ ਸੀ ਉਹਦੇ ਅੱਗੇ ਜਾ ਕੇ ਇਸ਼ਨਾਨ ਕਰਨ ਲੱਗ ਪਏ ਮਕੰਦਾ ਬ੍ਰਾਹਮਣ ਤੌਬਾ ਤੌਬਾ ਕਰਦਾ ਭੱਜ ਨਿਕਲਿਆ ਉਹ ਮੈਨੂੰ ਭ੍ਰਸ਼ਟ ਕਰ ਦਿੱਤਾ ਪਿੱਟ ਦਿੱਤਾ ਹੈ ਕਬੀਰ ਨੇ ਗੁਰੂ ਪਿਆਰੋ ਆਖਰਕਾਰ ਮਕੰਦੇ ਬ੍ਰਾਹਮਣ ਦਾ ਕਬੀਰ ਮਹਾਰਾਜ ਨੇ ਹੰਕਾਰ ਤੋੜ ਦਿਆ ਕਿਵੇਂ ਟੁੱਟਿਆ ਕਿਉਂਕਿ ਪ੍ਰਭੂ ਪਰਮਾਤਮਾ ਦੀ ਕਿਰਪਾ ਸੀ ਸਤਿਗੁਰ ਕਬੀਰ ਮਹਾਰਾਜ ਦੀ ਸਤਿਗੁਰ ਵਿਦਾਸ ਮਹਾਰਾਜ ਤੇ ਪ੍ਰਭੂ ਪਰਮਾਤਮਾ ਦੀ ਕਿਰਪਾ ਸੀ ਤਾਂ ਹੀ ਵੱਡੇ ਵੱਡੇ ਰਾਜੇ ਮਹਾਰਾਜਿਆਂ ਦਾ ਹੰਕਾਰ ਤੋੜਿਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੇ
किते मथा ना फकीरा नाल लायो भाई किते मथा ना फकीरा नाल लायो लेखा देना औखा हो जूगा किते मथा ना फकीरा नाल लायो लेखा देना औखा हो जूगा किते मथा ना फकीरा नाल लायो लेखा देना औखा हो जूगा किते मथा ना फकीरा नाल लायो लेखा देना औखा हो जूगा लेखा देना औखा हो जूगा प्यारे जी लेखा देना औखा हो जूगा मेरे प्यारे लेखा देना औखा हो जूगा मेरे प्यारे लेखा देना औखा हो जूगा किते मथा ना फकीरा नाल लायो लेखा देना औखा हो जूगा किते मथा ना फकीरा नाल लायो लेखा देना औखा हो जूगा किते मथा ना फकीरा नाल लायो लेखा देना औखा हो जूगा किते मथा ना फकीरा नाल लायो लेखा देना औखा हो जूगा किते मथा ना फकीरा नाल लायो लेखा देना औखा हो जूगा निंदा कौन करदा साधुआं दी निंदा जिहड़े मनमुख ने जिन्हां नूं रब बारे पता नहीं मनमुख लोग दो तरह के लोग ने एक गुरमुख जिहड़े गुरु नूं मनण वाले एक मनमुख जिहड़े मन दे मगर लगन वाले पर महाराज की फरमाउंदे ने निंदा भली किसे दी नहीं पर मनमुखी लोकी करदे ने निंदा भली गई किसे दी नहीं वो मनमुख लोकी करदे ने प्यारे जी मनमुख लोकी करदे ने मेरे प्यारे मनमुख लोकी करदे ने मेरे प्यारे मनमुख लोकी करदे ने प्यारे जी मनमुख लोकी करदे ने मेरे प्यारे मनमुख लोकी करदे ने मेरे प्यारे मनमुख लोकी करदे ने मेरे प्यारे मनमुख लोकी करदे ने जो बोले सो निरपै बोलो भाई गज के जिन्हां नूं प्रेम है संत बाबा बुद्ध दास महाराज के चरणों के नाल एक बारी गज के फतेह बुला दे सारे ही बोले सो निरपै सतगुर विदास एक सौ अठ संत बाबा बुद्ध दास जी महाराज की संत स्वामी सरवण दास जी महाराज की धन्यवाद एक शब्द आप लाना है क्योंकि स्टेज सकत्र वालों हुक्म हो गया है इशारा आ गया है महापुरखों का बड़ा ही धन्यवाद है महापुरखों ने दास के जथे नू कुछ समा दिता है आप सारी संगत के जोड़े चाड़न का गुरु पैरो इस तरह जुड़िया करो महाराज के चरणों के नाल ये जरूरी नहीं भी असी साल बाद ही आना है हाजरी भरनी है दरबार हर वक्त खुला रहिंदा है जो भी दिल दियां आसा मरादा दुध पुत दियां दातां ये सारा कुछ इतों ही मिलेगा जुड़िया करो प्रेम के नाल आया करो नतमस्तक होया करो तुरना फिरना छड़ दिए इधर उधर भटकना छड़ दिए क्योंकि महापुरख
ਸਾਡੇ ਆਪਣੇ ਬੜੇ ਨੇ ਜਿਨ੍ਹਾਂ ਨੇ ਨਾਮ ਜਪ ਕੇ ਪ੍ਰਭੂ ਪਰਮਾਤਮਾ ਦੇ ਦਰਸ਼ਨ ਕੀਤੇ ਹੋਏ ਨੇ ਜੀ ਉਹਨਾਂ ਦੇ ਚਰਨਾਂ ਦੀ ਹਾਜ਼ਰੀ ਭਰੀਏ ਅਤੇ ਸਾਡੀਆਂ ਸਾਰੀਆਂ ਹੀ ਦੁੱਖਾਂ ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਹੈ। ਗੁਰੂ ਪਿਆਰੋ ਕਿਸੇ ਸ਼ਾਇਰ ਨੇ ਲਿਖਿਆ ਹੈ, ਕੋਈ ਤਨ ਦੁਖੀ ਕੋਈ ਮਨ ਦੁਖੀ ਕੋਈ ਮਾਇਆ ਚਿੰਤ ਉਦਾਸ ਥੋੜ੍ਹੇ ਥੋੜ੍ਹੇ ਸਭ ਦੁਖੀ ਇੱਕ ਸੁਖੀ ਪ੍ਰਭੂ ਦੇ ਦਾਸ। ਸਾਰੇ ਦੁਖੀ ਆਪਾਂ, ਕਿਸੇ ਦੇ ਤਨ 'ਤੇ ਰੋਗ ਲੱਗੇ ਨੇ, ਹਟਣ ਦਾ ਨਾਮ ਨਹੀਂ ਲੈਂਦੇ, ਕਿਸੇ ਦਾ ਮਨ ਨਹੀਂ ਜੁੜਦਾ, ਨਾ ਘਰ ਵਿੱਚ ਨਾ ਬੱਚਿਆਂ ਵਿੱਚ ਨਾ ਕਾਰੋਬਾਰ ਦੇ ਵਿੱਚ, ਉਹ ਤਾਂ ਦੁਖੀ ਹੈ। ਕਿਸੇ ਕੋਲ ਧਨ ਨਹੀਂ ਉਹ ਤਾਂ ਦੁਖੀ ਹੈ, ਕਿਸੇ ਕੋਲ ਬਹੁਤਾ ਧਨ ਹੈ ਉਹ ਵੀ ਦੁਖੀ ਹੈ, ਚੋਰ ਚੁਰਾ ਕੇ ਲੈ ਜਾਣਗੇ, ਚਿੰਤਾ ਲੱਗੀ ਰਹਿੰਦੀ ਹੈ। ਫਿਰ ਸੁਖੀ ਕੌਣ ਹੈ ਸੰਸਾਰ ਦੇ ਵਿੱਚ? ਇਹ ਮਹਾਂਪੁਰਖ, ਮਹਾਂਪੁਰਖ। ਹੁਣ ਆਪਾਂ ਸੋਚਣਾ ਵੀ ਮਹਾਂਪੁਰਖਾਂ 'ਤੇ ਕਿਤੇ ਭੀੜ ਨਹੀਂ ਆਉਂਦੀ, ਦੁੱਖ ਨਹੀਂ ਆਉਂਦੇ? ਦੁੱਖ ਆਉਂਦੇ ਨੇ, ਪਰ ਆਉਂਦੇ ਕਦੋਂ ਅਤੇ ਚਲੇ ਕਦੋਂ ਜਾਂਦੇ ਇਸ ਗੱਲ ਦਾ ਆਪਾਂ ਨੂੰ ਪਤਾ ਨਹੀਂ। ਦੁੱਖ ਜ਼ਰੂਰ ਆਉਂਦੇ, ਆਉਂਦੇ ਕਦੋਂ ਅਤੇ ਚਲੇ ਕਦੋਂ ਜਾਂਦੇ ਇਸ ਗੱਲ ਦਾ ਨਹੀਂ ਪਤਾ ਲੱਗਦਾ। ਦੁੱਖ ਤਾਂ ਹਰ ਇੱਕ ਸਰੀਰ ਨੂੰ ਆਉਂਦਾ ਹੈ, ਸਾਡੇ ਰਹਿਬਰਾਂ ਨੂੰ। ਸ਼੍ਰੀ ਰਵਿਦਾਸ ਮਹਾਰਾਜ ਦੇ ਦੁੱਖ ਆਏ ਕਿਉਂਕਿ ਸਿਕੰਦਰ ਲੋਧੀ ਨੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਸੀ ਸਤਿਗੁਰ ਰਵਿਦਾਸ ਮਹਾਰਾਜ ਨੂੰ, ਪਰ ਗੁਰੂ ਪਿਆਰੋ ਸਤਿਗੁਰ ਰਵਿਦਾਸ ਮਹਾਰਾਜ ਜੀ ਉੱਤੇ ਰੱਬ ਦਾ ਰੂਪ ਸਨ, ਸਾਰੀ ਜੇਲ੍ਹ ਦੇ ਵਿੱਚ ਰੋਸ਼ਨੀ ਕਰ ਦਿੱਤੀ ਆਪਣੀ ਕਿਰਪਾ ਦੇ ਨਾਲ ਸਤਿਗੁਰ ਰਵਿਦਾਸ ਮਹਾਰਾਜ ਨੇ। ਇਸ ਕਰਕੇ ਨਾਮ ਜਪਿਆ ਕਰੋ, ਭਜਨ ਕਰਿਆ ਕਰੋ, ਕਿਰਤ ਕਰਨੀ ਬੜੀ ਜ਼ਰੂਰੀ ਹੈ, ਕਿਰਤ ਦੇ ਨਾਲ ਨਾਲ ਨਾਮ ਜਪਣਾ ਵੀ ਬੜਾ ਜ਼ਰੂਰੀ ਹੈ। ਆਓ ਆਖਰੀ ਸ਼ਬਦ ਦੇ ਨਾਲ ਆਪਾਂ ਹਾਜ਼ਰੀ ਲਵਾਈਏ, ਫਿਰ ਕੀਰਤਨ ਦੀ ਸਮਾਪਤੀ। ਅੰਮ੍ਰਿਤ ਬਾਣੀ ਵਿੱਚ ਸਤਿਗੁਰ ਰਵਿਦਾਸ ਮਹਾਰਾਜ ਜੀ ਕੀ ਦੱਸਦੇ ਨੇ, ਉਪਦੇਸ਼ ਦਿੰਦੇ ਨੇ। ਸਤ ਵਿਦਿਆ ਕੇ ਪੜੇ ਪ੍ਰਾਪਤ ਕਰੇ ਸਦਾ ਗਿਆਨ, ਸਤ ਵਿਦਿਆ ਕੇ ਪੜੇ ਪ੍ਰਾਪਤ ਕਰੇ ਸਦਾ ਗਿਆਨ, ਰਵਿਦਾਸ ਗਏ ਬਿਨ ਵਿਦਿਆ ਨਰਕੇ ਜਾਨ ਅਜਾਨ। ਦੇਖੋ ਕੀ ਫਰਮਾਉਂਦੇ ਨੇ ਸਤਿਗੁਰ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ। ਬਾਣੀ ਗੁਰੂ ਰਵਿਦਾਸ ਦੀ ਕੀ ਫਰਮਾਉਂਦੀ ਹੈ? ਏਕਤਾ, ਪ੍ਰੇਮ, ਪਿਆਰ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋੜ ਵੜੇ ਸਭ ਸਮੈ ਰਵਿਦਾਸ ਰਹੇ ਪ੍ਰਸੰਨ। ਪਰ ਆਪਾਂ ਕਹਿੰਦੇ ਵੀ ਇੱਦਾਂ ਆਪਾਂ ਕਰਨੀ ਨਾ, ਇਕੱਠੇ ਹੋਣਾ ਨਾ, ਏਕਤਾ ਰੱਖਣੀ ਨਾ, ਪ੍ਰੇਮ ਰੱਖਣਾ। ਜੇ ਅੰਦਰੋਂ ਸਤਿਗੁਰ ਰਵਿਦਾਸ ਮਹਾਰਾਜ ਨੂੰ ਮੰਨਦੇ ਹੋ ਗੁਰੂ ਪਿਆਰੋ, ਤੇ ਮਹਾਰਾਜ ਦੇ ਜਿਹੜੇ ਵਚਨ ਕੀਤੇ ਨੇ ਉਹਨਾਂ 'ਤੇ ਫੁੱਲ ਚੜਾਈਏ, ਏਕਤਾ ਵੀ ਬਣਾਈਏ, ਪ੍ਰੇਮ ਵੀ ਬਣਾਈਏ, ਇਕੱਠੇ ਰਹੀਏ। ਭੋਜਨ ਹਰ ਕੋਈ ਛਕਦਾ ਹੈ, ਢਿੱਡ ਭਰ ਕੇ ਸੌਂਦਾ ਹੈ, ਕੋਈ ਅਚਾਰ ਨਾਲ ਭੋਜਨ ਛਕਦਾ ਹੈ, ਕੋਈ ਦੇਸੀ ਘਿਓ ਨਾਲ ਭੋਜਨ ਛਕ ਲੈਂਦਾ ਹੈ, ਹਰ ਕੋਈ ਢਿੱਡ ਭਰ ਕੇ ਸੌਂਦਾ ਹੈ, ਪਰ ਲੋੜ ਹੈ ਪ੍ਰੇਮ ਦੀ, ਪਿਆਰ ਦੀ। ਪ੍ਰੇਮ ਕਰੀਏ ਇੱਕ ਦੂਸਰੇ ਨਾਲ, ਇਹੋ ਹੀ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਉਪਦੇਸ਼ ਹੈ। ਬਾਣੀ ਗੁਰੂ ਰਵਿਦਾਸ ਦੀ ਬੰਦੇ ਆਪ ਰੇਰਦੀ, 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 ਬਾਣੀ ਗੁਰੂ ਰਵਿਦਾਸ ਦੀ ਅੰਮ੍ਰਿਤ ਵੇਲੇ ਗੁਰੂ ਘਰ ਆਇਆ ਕਰੇ, ਘਰ ਅੰਮ੍ਰਿਤ ਵੇਲੇ ਗੁਰੂ ਘਰ ਆਇਆ ਕਰੇ, ਘਰ ਅੰਮ੍ਰਿਤ ਵੇਲੇ ਗੁਰੂ ਘਰ ਆਇਆ ਕਰੇ, ਘਰ ਅੰਮ੍ਰਿਤ ਵੇਲੇ ਗੁਰੂ ਘਰ ਆਇਆ ਕਰੇ, ਸਤਿਗੁਰ ਦੇ ਦਰਸ਼ਨ ਕਰਕੇ ਸੀਸ ਝੁਕਾਇਆ ਕਰੇ, ਝੁਕਾਇਆ ਕਰ ਪਾਪ ਬੁਰੇ ਨਹੀਂ ਆਦੇ ਤੂੰ, ਪਾਪ ਬੁਰੇ ਨਹੀਂ ਆਦੇ ਤੂੰ, ਲੱਗੀ ਨਾਲੇ ਦੀ ਬਾਣੀ ਗੁਰੂ ਰਵਿਦਾਸ ਦੀ ਬੰਦੇ ਆਪ ਰੇਰਦੀ, ਬਾਣੀ ਗੁਰੂ ਰਵਿਦਾਸ ਦੀ ਬੰਦੇ ਆਪ ਰੇਰਦੀ, ਬਾਣੀ ਗੁਰੂ ਰਵਿਦਾਸ ਦੀ ਸੱਚੀ ਹੈ ਬਾਣੀ ਪਿਆਰੇ।
ਰਵੀਦਾਸ ਦੀ ਪਾਂਦੇ ਆ ਪਰੇਰ ਦੀ ਪਾਣੀ ਗੁਰੂ ਰਵੀਦਾਸ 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 ਦੀ ਜੁਬਲੇ ਸੋ ਨਿਰਭੈ ਜਗਤ ਗੁਰੂ ਸਤਿਗੁਰ ਵਿਦਾਸ ਮਹਾਰਾਜ ਕੀ ਜੈ। 168 ਬਾਬਾ ਬੁੱਧ ਦਾਸ ਜੀ ਮਹਾਰਾਜ ਕੀ ਜੈ। ਸੰਤ ਸਵਾਮੀ ਸਰਵਣ ਦਾਸ ਜੀ ਮਹਾਰਾਜ ਕੀ। ਸੋ ਧੰਨਵਾਦ ਹੈ ਮਹਾਂਪੁਰਖ ਸੰਤ ਬਾਬਾ ਸੁਖਵਿੰਦਰ ਦਾਸ ਜੀ ਜਿਨ੍ਹਾਂ ਦੀ ਰਹਿਨਮਾਈ ਹੇਠ ਇਹ ਸਾਰਾ ਪ੍ਰੋਗਰਾਮ ਚੱਲ ਰਿਹਾ। ਗੁਰੂ ਪਿਆਰੋ ਧੰਨਵਾਦ ਹੈ ਮਹਾਂਪੁਰਖਾਂ ਦਾ, ਦਸ ਦੇ ਜੱਥੇ ਨੂੰ ਆਪ ਸਾਰੀ ਸੰਗਤ ਦੇ ਜੋੜੇ ਚਾੜਨ ਦਾ ਸਮਾਂ ਬਖਸ਼ਿਸ਼ ਕੀਤਾ ਹੈ। ਸੋ ਧੰਨਵਾਦ ਹੈ ਕਾਂਸ਼ੀ ਟੀਮ, ਕਾਂਸ਼ੀ ਟੀ ਵੀ ਚੈਨਲ ਜਿਨ੍ਹਾਂ ਨੇ ਆਪਣੇ ਕੈਮਰੇ ਦੇ ਮਾਧਿਅਮ ਰਾਹੀਂ ਇਹ ਉਪਰਾਲਾ ਕੀਤਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ ਨੂੰ ਸਤਿਗੁਰ ਵਿਦਾਸ ਮਹਾਰਾਜ ਦੇ ਚਰਨਾਂ ਦੇ ਨਾਲ ਜੋੜਨ ਦਾ। ਮਹਾਰਾਜ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ। ਸੋ ਜੀ ਆਇਆਂ ਨੂੰ ਜਿੰਨੀ ਵੀ ਸੰਗਤ ਪਹੁੰਚੀ ਹੈ ਸਭ ਦਾ ਧੰਨਵਾਦ ਹੈ। ਮਹਾਂਪੁਰਖਾਂ ਦਾ ਜਿੰਨੇ ਵੀ ਮਹਾਂਪੁਰਖ ਸੰਤ ਮਹਾਂਪੁਰਖ ਪਹੁੰਚੇ ਨੇ ਆਸ਼ੀਰਵਾਦ ਦੇਣ ਵਾਸਤੇ ਸੰਗਤਾਂ ਨੂੰ ਸਭ ਦੇ ਚਰਨਾਂ ਦੇ ਵਿੱਚ ਕੋਟਨ ਕੋਟ ਨਮਸਕਾਰ। ਬੋਲੀ ਇੱਕ ਵਾਰੀ ਜੈ ਗੁਰਦੇਵ, ਬੋਲੋ ਜੈ ਗੁਰਦੇਵ, ਗੱਜ ਕੇ ਬੋਲੋ ਜੈ ਗੁਰਦੇਵ, ਸਾਰੇ ਬੋਲੋ। ਜਦੋਂ ਕੋਈ ਹੋਰ ਜਕਾਰਾ ਬੋਲਦੇ ਹਾਂ ਤਾਂ ਬੜਾ ਉੱਚੀ ਬੋਲਦੇ ਹਾਂ। ਇਹ ਤਾਂ ਹੁਣ ਹਿਰਦੇ ਵਿੱਚ ਵਸਾਉਣਾ ਪੈਣਾ ਹੈ, ਕੋਈ ਵੀ ਗੱਲ ਕਰਨੀ ਹੈ ਜੈ ਗੁਰਦੇਵ ਹੀ ਬੋਲਣਾ ਹੈ, ਬਸ ਜੈ ਗੁਰਦੇਵ। ਗੱਲ ਹੀ ਇੱਥੋਂ ਸ਼ੁਰੂ ਹੋਵੇ ਜੈ ਗੁਰਦੇਵ ਤੋਂ। ਇੱਕ ਤਾਂ ਗੁਰੂ ਦਾ ਨਾਮ ਆ ਗਿਆ, ਜੈ ਬੋਲੀ ਗਈ ਸਤਿਗੁਰ ਰਵਿਦਾਸ ਮਹਾਰਾਜ ਦੀ, ਅੱਗੇ ਕੀ ਕਰਦੇ ਸੀ? ਸਤਿ ਸ਼੍ਰੀ ਅਕਾਲ, ਨਮਸਤੇ, ਉਹਦਾ ਅਰਥ ਕੀ ਹੈ? ਜੈ ਗੁਰਦੇਵ ਬੋਲਣ ਦੇ ਨਾਲ ਆਪਣੇ ਗੁਰੂ ਦੇ ਚਰਨਾਂ ਵਿੱਚ ਨਮਸਕਾਰ, ਸਤਿਗੁਰ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਨਮਸਕਾਰ, ਜੈ ਗੁਰੂਦੇਵ। ਦੇਖੋ ਹਰ ਦਾ ਨਿਸ਼ਾਨ ਆਪਾਂ ਮੱਥੇ 'ਤੇ ਲਾਉਂਦੇ ਹਾਂ, ਇਹਦਾ ਵੀ ਕੀ ਅਰਥ ਹੈ? ਹਰ ਦੇ ਨਿਸ਼ਾਨ ਦੇ ਮੁਤਾਬਕ ਕੋਈ ਵੀ ਇਸ ਦੁਨੀਆਂ ਦੀ ਚੀਜ਼ ਨਹੀਂ। ਹਰ ਦਾ ਨਿਸ਼ਾਨ ਆਪਣੇ ਮਸਤਕ ਦੇ ਰੁਮਾਲ ਦੇ ਉੱਤੇ ਲਿਖਿਆ, ਹਰ ਦਾ ਨਿਸ਼ਾਨ ਸਾਡੇ ਮੱਥੇ ਦੀ ਜਿਹੜੀ ਹੈ ਗੁਰੂ ਪਿਆਰੋ ਊਰਜਾ ਨੂੰ ਵਧਾਉਂਦਾ। ਇਹ ਬੜਾ ਵੱਡਾ ਇਹਦਾ ਅਰਥ ਹੈ। ਹਰ ਕੋਈ ਬੰਨਿਆ ਗੁਰੂ ਰੁਮਾਲ ਉੱਤੇ ਹਰ ਦਾ ਨਿਸ਼ਾਨ ਹੋਏ, ਪਤਾ ਲੱਗੇ ਦੁਨੀਆਂ ਨੂੰ ਵੀ ਰਵਿਦਾਸੀਆ ਧਰਮ ਦਾ ਨਿਸ਼ਾਨ ਇੱਕੋ ਹੀ ਹੈ, ਹਰ ਦਾ ਨਿਸ਼ਾਨ, ਜਿਹੜਾ ਹਰ ਇੱਕ ਦਰਬਾਰ 'ਤੇ ਝੂਲ ਰਿਹਾ ਹੈ, ਪਤਾ ਲੱਗਦਾ ਵੀ ਇਹ ਰਵਿਦਾਸੀਆ ਧਰਮ ਦਾ ਨਿਸ਼ਾਨ ਹੈ। ਜੈ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ।